जिहड़े वड्डे वड्डे अदारिया ने मैडिकल अदारिया ने यादविंदर नूं जवाब देता सी कि कदे अपनिया लत्तां दे सहारे खड़ा नहीं हो सकता। जलंधर तो काफ़ी दवाई खवाई, अमृतसर तो बहुत दवाई खवाई, फिर असीं लुधियाणा DMC तो खवाई, फिर इहनूं PGI एडमिट भी करवा छड्डिया। उत्थों भी सानूं कोई हत्थ पले नहीं लग्गिया। इहनूं कहिंदे फेडरेस्ट अटैक्सिया नाँ दी कोई बीमारी है, कहिंदे उहदा इत्थे इलाज है नहीं। आपां तां इत्थे देखिया कि इत्थे व्हीलचेयर ते जिहड़े ने मरीज आउंदे ने ते अपने लत्तां दे उत्ते माशाला वह चल के जा रहे हैं। ईवन बड़े बड़े जो सो कॉल्ड 20-25 लाख रुपया लैके पेशेंट को जवाब देते हैं और थोड़े जे पैसे नाल दे मेडिसिन नाल वो घरें तुर के जाते हैं। ये BP बाहरों आई है, ये ब्रेस्ट कैंसर दे सिस्ट दा केस है, पहले दिन हुण आए ने, ये कैलिफोर्निया दा केस हैगा। पर उन्होंने दे दोनों ही एक बेटा ते एक बेटी जिहड़े डॉक्टर ने, पर दवाई तुसी इत्थों लैणा आ। हाँ जी, एलोपैथी च बच्चे कहिंदे कि सर्जरी है गोडे दी, ते मैं सर्जरी तो बचना चाहुंदी सी, इस करके मैं इत्थे आई। अच्छा। ते मैं डॉक्टर साहब तों लई, मैनू कुछ फर्क है, कोई साडे रिलेटिव सी वह भी टीचर सीगे पर वह कनेडा चले गए हुए आ, तो उन्होंने इत्थों 6 महीने खाधे, वह बिल्कुल ठीक। उन्होंने फिर मैनू फोन किया कि मेरा शरीर तो लोहा बन गया जमा, तो तू ही उत्थे चले जाओ। 10 साल तुसी अपना ट्रीटमेंट? हाँ जी, 10 साल गोली खाते रहे दूजी नींद की, उदो बाद इतने आने तो बाद यानी कि सारा कुछ दवाइया छड़ दी। कि अगर तुसी अपॉइंटमेंट लेनी है तो 9592610676 दे उत्ते तुसी कॉल करके जिहड़ी ए लेनी है, अपनी अपॉइंटमेंट लेनी है। सत श्री अकाल जी, हकीकत TV पंजाबी देख रहे साढ़े सारे दर्शकों का स्वागत, मैं हाँ कासिफ फारूकी। पिछले कुछ कु हफ्तिया पहला असी थानू डॉक्टर जोगिंदर टाइगर होरां नाल मुलाकात कराई सी, जेड़े कि भारतीय चिकित्सा प्रणाली दे मुताबक लोगों का इलाज करते हैं। अज असी एक बार फिर जिहड़ा पटियाला दे डकाला रोड दे उत्ते फन विला पहुँचे हैं, जिथे डॉक्टर जोगिंदर टाइगर इत्थे बुधवार अते ऐतवार नू मरीज़ां नू विशेष तौर पर देखते हैं। तस्वीरें इस वेले तुसी देख सकते हो फन विला दियां, ये तस्वीरां ने जिहड़े मरीज़ ने वो आपो अपनी वारी का इंतज़ार कर रहे ने, कोई ज़िरे तो है, कोई फिरोजपुर तो है, कोई जगराओं तो है, कोई जलंधर तो है, पूरे पंजाब दे विचों वख वख थावां दे उत्ते जिहड़े पेशेंट हैगे, मरीज़ हैगे वखो वख बीमारियां दे। तुसी सामने देख सकते हो डॉक्टर जोगिंदर टाइगर ने जिहड़ी बड़ी इतमान नाल और बड़े तहम्मुल नाल हरेक दे लई जिहड़ा वो पेशेंट नूं देखदे ने। असीं कोशिश करांगे डॉक्टर साहब नाल गलबात करदे आं, ते डॉक्टर साहब तुहाडे कोल मरीज़ बैठे ने, मैं इत्थे देखिया कि प्रोटोकॉल बड़ा है, जो जिस तरीके नाल आ रहा है उस तरीके नाल उस रूटीन वाइज चैक हुंदा है, किवें मेनटेन किया हो जी जदों कि मरीज़ इन्ने ज़्यादा होंगे ने थोड़े को? गल है जी, यह मेनटेन करने की लोड़ नहीं होंगी, जदों लोगों के बिच ये गल अपने आप पता लग जाए उन्होंने भी ये किसी की सिफारिश नहीं मनते, किसी के इंप्रैशन च नहीं आते, किसी अमीर गरीब के चक्कर च नहीं पेंदे, किसी रिलीजन बारे चक्कर च नहीं पेंदे, किसी कास्ट नहीं पेंदे, जिहड़ा फस्ट कम फस्ट वास, उस रूटीन के लोग आप ही जा रहे हैं, असी नहीं करते। इत्थे दा इह क्योंकि 25 साल हो गए ये सेंटर चलते, यह पहला हर्बल मेडिसिन सेंटर है नॉर्दन इंडिया का, ना कि हरिद्वार का, सब तो पहला सेंटर है, तो उदों दी चलता है। असी इहनूं कमर्शियल लैवल ते डिवेलप नहीं किया, मेरी सारी जिंदगी कोशिश रही हैगी है कि जे मैनूं रब ने चंगी सेहत दित्ती है तो मैं लोगों नूं सेहत ही बख्शा, मैं उहदे ते ही कम करदा, मेरा मेन मुद्दा भी इही। डॉक्टर साहब इत्थे आके एक फार्म तुसी लगाया होया, फार्म भरना पैंदा, फार्म दे विच तुसी की देखदे हो, किस तरीके नाल जिहड़ा तुसी फार्म लई बैठे हो? हाँ जी, ये जिहड़ी हैगी एक्चुअली ये पेशेंट लई जिहड़ी हैगी ना, ये उहदे दे लई एक डायरी कह लईए असी, जां कार्ड कह लईए, जां उहदी एक कॉपी कह लईए, उहदे विच कंप्लीट जिहड़ा हैगा इत्थे नाम भरिया जांदा, इहदा एड्रैस टैलीफोन नंबर वगैरह भरिया जांदा जी। उस तों बाद जिहड़ा हैगा ये सिस्टोमैटिकल काम है सारा, ये उस तों बाद इहदे विच ये पेशेंट किहड़े किहड़े दिन कदों कदों आउंदा है, उहदे डेज ने, इहदे विच पेशेंट आपदी डायरी लिखदा है कि मैनूं की प्रॉब्लम है, कितों जिवें हुण ये बीबी बाहरों आई है, ये ब्रेस्ट कैंसर दे सिस्ट दा केस है, पहले दिन हुण आए ने, ये कैलिफोर्निया दा केस हैगा, इन्हां नूं हुण ये दवाई जिहड़ी हैगी है वो चैक करा गए सी, वो लैण आए ने, वो दवाई असीं हुण इन्हां नूं भेज रहे हैं। मोस्टली साढ़े जिहड़े केस ने आम आउंदे ने, और तुहानूं खुशी दी गल ही होगी कि लेडीज़ दी ब्रेस्ट जिहड़ी हैगी उहदी रसोली दा साडा रिजल्ट 98% तो उपर है, फस्ट जे पहली वारी आ जाए, और छोटे जे पैसे नाल ही, थोड़े जे नाल
ਉਹੀ 2,000-4,000 ਰੁਪਏ ਨਾਲ 5,000 ਨਾਲ ਬਸ ਇੰਨਾ ਕੁ ਟ੍ਰੀਟਮੈਂਟ। ਮੈਂ ਤਾਂ ਇੱਥੇ ਦੇਖਿਆ ਕਿ ਇੱਥੇ ਵੀਲ ਚੇਅਰ 'ਤੇ ਜਿਹੜੇ ਨੇ ਮਰੀਜ਼ ਆਉਂਦੇ ਨੇ ਅਤੇ ਆਪਣੇ ਲੱਤਾਂ ਦੇ ਉੱਤੇ ਮਾਸ਼ਾਅੱਲਾ ਉਹ ਚੱਲ ਕੇ ਜਾ ਰਹੇ ਨੇ। ਹਾਂਜੀ, ਮੋਸਟ ਪ੍ਰੋਬਲੀ ਸਾਡੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਨੇ ਉਹ ਬਾਹਰੋਂ ਆਉਂਦੇ ਨੇ, ਆਲ ਇੰਡੀਆ ਤੋਂ ਵੀ ਆਉਂਦੇ ਨੇ। ਈਵਨ ਵੱਡੇ ਵੱਡੇ ਜਿਹੜੇ ਸੋ ਕਾਲਡ 20-25 ਲੱਖ ਰੁਪਇਆ ਲੈ ਕੇ ਪੇਸ਼ੈਂਟ ਨੂੰ ਜਵਾਬ ਦਿੰਦੇ ਨੇ, ਉਹਦੇ ਥੋੜ੍ਹੇ ਜਿਹੇ ਪੈਸੇ ਨਾਲ ਅਤੇ ਮੈਡੀਸਨ ਨਾਲ ਉਹ ਘਰੇ ਤੁਰ ਕੇ ਜਾਂਦੇ। ਸੰਡੇ ਨੂੰ ਤੁਸੀਂ ਕਿਸ ਦਿਨ ਆਓ, ਸੰਡੇ ਨੂੰ ਅਸੀਂ ਮੋਸਟ ਪ੍ਰੋਬਲੀ ਬ੍ਰੈਸਟ ਕੈਂਸਰ ਦੇ ਪੇਸ਼ ਜਿਵੇਂ ਅੱਜ ਵੀ ਆਏ ਸੀਗੇ ਉਹ ਜਿਹੜੇ ਨੇ, ਅਸੀਂ ਬ੍ਰੈਸਟ ਕੈਂਸਰ ਦੇ ਅਤੇ ਕੈਂਸਰ ਦੇ ਪੇਸ਼ੈਂਟ ਅਸੀਂ 12 ਵਜੇ ਤੋਂ ਪਹਿਲਾਂ ਦੇਖ ਲੈਣੇ, ਉਹ ਹੁਣ ਚਲੇ ਗਏ ਨੇ। ਪਰ ਜਿੰਨੇ ਕੁ ਪੇਸ਼ੈਂਟ 5-7-10 ਵੀ ਬੈਠੇ ਨੇ, ਤੁਸੀਂ ਇੰਟਰਵਿਊ ਕਰ ਲਓ ਉਹਨਾਂ ਦੀ, ਇੰਡੀਪੈਂਡੈਂਟ ਜਾ ਕੇ ਕਰੋ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਜੋਗਿੰਦਰ ਟਾਈਗਰ, ਅਸੀਂ ਦਿਖਾਇਆ ਕਿ ਕਿਸ ਤਰੀਕੇ ਨਾਲ ਇੱਥੇ ਜਿਹੜੇ ਮਰੀਜ਼ ਨੇ ਉਹ ਆਉਂਦੇ ਨੇ, ਫਿਰ ਉਹ ਆਪਣੀ ਇੱਥੇ ਇੱਕ ਡਾਇਰੀ ਹੈ ਜਿਹੜੀ ਉਹ ਲਗਾ ਰੱਖੀ ਹੈ, ਜਿਸ ਦੇ ਵਿੱਚ ਉਹਨਾਂ ਦਾ ਸੈਲਫ ਅਨਾਲਿਸਿਸ ਹੁੰਦਾ, ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਖੁਦ ਹੁੰਦੀਆਂ ਨੇ, ਕਿਸ ਤਰੀਕੇ ਨਾਲ ਹੁੰਦੀਆਂ ਨੇ ਉਹ ਲਿਖਦੇ ਨੇ। ਉਸ ਤੋਂ ਬਾਅਦ ਸਾਰਾ ਇੱਥੇ ਜਿਹੜਾ ਅਨਾਲਿਸਿਸ ਕੀਤਾ ਜਾਂਦਾ। ਬੁੱਧਵਾਰ ਅਤੇ ਐਤਵਾਰ ਨੂੰ ਜਿਹੜੇ ਮਰੀਜ਼ ਨੇ ਡਾਕਟਰ ਜੋਗਿੰਦਰ ਟਾਈਗਰ ਉਹ ਆਪਣੇ ਫਨ ਵਿਲਾ ਪਟਿਆਲਾ ਦੇ ਵਿੱਚ ਦੇਖਦੇ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹ ਮਰੀਜ਼ਾਂ ਨਾਲ, ਅੱਜ ਤੁਹਾਨੂੰ ਮਿਲਵਾਵਾਂਗੇ ਕਿ ਜਿਹੜੇ ਮਰੀਜ਼ ਪਿਛਲੇ ਕਈ ਮਹੀਨਿਆਂ ਤੋਂ ਆਪਣੀਆਂ ਅਲੱਗ ਅਲੱਗ ਬਿਮਾਰੀਆਂ, ਆਪਣੀਆਂ ਅਲੱਗ ਅਲੱਗ ਦਿੱਕਤਾਂ ਲੈ ਕੇ ਇੱਥੇ ਆਏ ਸੀ ਅਤੇ ਹੁਣ 9 ਬਰ 9 ਹੋ ਕੇ ਇੱਥੋਂ ਜਾ ਰਹੇ ਨੇ। ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਉਹ ਮਰੀਜ਼ ਨੇ ਜਿਹੜੇ ਕਿਸੇ ਵੇਲੇ ਇੱਥੇ ਆਏ ਸੀ ਆਪਣੀਆਂ ਵੱਖੋ ਵੱਖ ਪ੍ਰੋਬਲਮਸ ਦੇ ਨਾਲ ਆਏ ਸੀ, ਉਹਨਾਂ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਕੀ ਨਾਂ ਜੀ ਤੁਹਾਡਾ? ਮੁਖਤਿਆਰ ਸਿੰਘ ਹੈ ਜੀ। ਮੁਖਤਿਆਰ ਜੀ ਕਿੱਥੋਂ ਆਏ? ਜਗਰਾਉਂ ਤੋਂ ਜੀ। ਕੀ ਪ੍ਰੋਬਲਮ ਕੀ ਸੀ ਤੁਹਾਨੂੰ ਇੱਥੇ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ? 6 ਮਹੀਨੇ ਹੋ ਗਏ ਜੀ। ਅੱਛਾ, ਹਾਂਜੀ। ਕੀ ਪ੍ਰੋਬਲਮ ਕੀ ਆਈ ਸੀ ਤੁਹਾਨੂੰ? ਪ੍ਰੋਬਲਮ ਆਈ ਸੀ ਡਿਪਰੈਸ਼ਨ ਅਤੇ ਬਾਕੀ ਹੋਰ ਸਰੀਰ, ਯਾਨੀ ਕਿ ਕਹਿ ਦਈਏ ਵੀ ਪਤਲਾ ਹੋ ਗਿਆ ਜੀ। ਪਤਲਾ ਮਤਲਬ ਕਮਜ਼ੋਰੀ ਆ ਗਈ ਸੀ? ਆ ਗਈ ਸੀ। ਥਾਇਰਾਇਡ ਸੀਗਾ, ਕੋਈ ਕਹਿੰਦਾ ਥਾਇਰਾਇਡ ਆ, ਕੋਈ ਬੀਪੀ ਦੀ ਗੋਲੀ ਲਾਤੀ, ਕਦੇ ਕੁਛ। ਕੀ ਫਿਰ ਉੱਥੇ ਤੁਸੀਂ ਲੋਕਲ ਵੀ ਕਿਤੇ ਟ੍ਰੀਟਮੈਂਟ ਲਿਆ? ਹਾਂਜੀ, ਜਗਰਾਉਂ ਤੋਂ ਲਿਆ ਸੀਗਾ ਜੀ। ਅੱਛਾ, ਹਾਂਜੀ। ਕਿੰਨਾ ਟਾਈਮ ਲਿਆ? 10 ਸਾਲ। 10 ਸਾਲ ਤੁਸੀਂ ਆਪਣਾ ਟ੍ਰੀਟਮੈਂਟ? ਹਾਂਜੀ, 10 ਸਾਲ ਗੋਲੀ ਖਾਂਦੇ ਰਹੇ ਆ ਦੂਜੀ ਨੀਂਦ ਦੀ। ਨੀਂਦ ਦੀ ਤੁਸੀਂ ਦੱਸ ਰਹੇ ਕਿ ਸਟੀਲ ਵੀ ਖਿਲਾਉਂਦੇ ਰਹੇ ਤੁਹਾਨੂੰ? ਹਾਂਜੀ, ਸਟੀਲੋ ਸਟੀਲੋ। ਹਾਂਜੀ ਹਾਂਜੀ। ਉਹਦੇ ਨਾਲ ਫਿਰ ਕੀ ਹੋਇਆ ਸੀ, ਕੀ ਸਾਈਡ ਇਫੈਕਟ ਹੋਏ ਸਰੀਰ ਤੇ? ਆਪਣੀ ਯਾਦਦਾਸ਼ਤ ਕਮਜ਼ੋਰ ਹੋਣੀ ਸ਼ੁਰੂ ਹੋ ਗਈ ਜੀ ਉਹਦੇ ਨਾਲ, ਗੋਲੀ ਨਾਲ। ਫਿਰ ਹੌਲੀ ਹੌਲੀ ਮੈਨੂੰ ਛੱਡਣੀ ਪਈ ਉਹ ਜੀ। ਅੱਛਾ। ਉਸ ਤੋਂ ਬਾਅਦ ਇੱਥੇ ਆਉਣ ਤੋਂ ਬਾਅਦ ਯਾਨੀ ਕਿ ਸਾਰਾ ਕੁਝ ਦਵਾਈਆਂ ਛੱਡਤੀਆਂ ਮੈਂ? ਸਾਰੀਆਂ ਦਵਾਈਆਂ ਸੀ, ਗੋਲੀ ਵੀ ਛੱਡਤੀ ਆ ਜੀ। ਅੱਛਾ, ਹੋਰ ਕਿਹੜੀਆਂ ਕਿਹੜੀਆਂ ਡਾਕਟਰਸ ਨੇ ਕੀ ਕਿਹਾ ਸੀ? ਤੁਸੀਂ ਤਾਂ ਕਹਿ ਰਹੇ ਸੀ ਕਿ ਡਾਕਟਰ ਕਹਿ ਰਹੇ ਨੇ ਕਿ ਤੁਹਾਨੂੰ ਗੋਲੀਆਂ ਵਧਾਉਣੀਆਂ ਪੈਣਗੀਆਂ, ਛੱਡ ਨਹੀਂ ਸਕਦੇ? ਉਹ ਕਹਿੰਦਾ ਜੀ ਬੀਪੀ ਦੀ ਕਿਹੜੀ ਗੋਲੀ ਹੁੰਦੀ ਆ, 1 ਤੋਂ ਲੈ ਕੇ 2 ਵੀ ਹੋ ਜਾਂਦੀ ਆ, 3 ਵੀ ਹੋ ਜਾਂਦੀ ਆ, ਯਾਨੀ ਕਿ ਛੱਡੀ ਨਹੀਂ ਜਾ ਸਕਦੀ, ਯਾਨੀ ਉਹ ਛੱਡੀ ਗਈ ਯਾਨੀ ਮੇਰੀ ਇੱਥੇ ਛੱਡ ਚੁੱਕਿਆ ਯਾਨੀ ਕਿ। ਹੁਣ ਤੁਹਾਡਾ ਡਿਪਰੈਸ਼ਨ ਕਿਵੇਂ? 3 ਮਹੀਨੇ ਹੋ ਗਏ ਯਾਨੀ ਛੱਡੀ ਨੂੰ, ਗੋਲੀ ਛੱਡੀ ਨੂੰ 3 ਮਹੀਨੇ ਹੋ ਗਏ। ਚਲੋ, ਇਹ ਤੁਸੀਂ ਇਹਨਾਂ ਨਾਲ ਕਰਦੇ? ਹਾਂਜੀ ਹਾਂਜੀ। ਕੀ ਨਾਂ ਹੈ ਤੁਹਾਡਾ? ਬਲਜੀਤ ਕੌਰ। ਤੇ ਕਿਹੋ ਜਿਹੀਆਂ ਪਰੇਸ਼ਾਨੀਆਂ ਸੀ ਇਸ ਤੋਂ ਪਹਿਲਾਂ ਇੱਥੇ ਆਉਣ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਵੀ? ਬੜਾ ਮਾਹੌਲ ਜਿਹੜਾ ਜਦੋਂ ਘਰ ਦਾ ਮੁਖੀ ਇਦਾਂ ਹੋ ਜੇ, ਬਿਮਾਰ ਹੋ ਜੇ ਤੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਤੁਹਾਨੂੰ ਕੀ ਕੀ ਦਿੱਕਤਾਂ ਆਈਆਂ? ਜੀ ਵੈਸੇ ਕਿ ਦਿੱਕਤ ਤਾਂ ਕੋਈ ਨਹੀਂ ਆਈ, ਵੀ ਜਿਹੜੀ ਚੁੱਪ ਚੁੱਪ ਰਹਿੰਦੇ ਸੀਗੇ ਬਈ, ਗੁੱਸਾ ਛੇਤੀ ਕਰ ਜਾਂਦੇ ਸੀਗੇ ਵੀ ਹੁਣ ਠੀਕ ਨੇ, ਹੁਣ ਨਹੀਂ ਕੋਈ ਏਕਣ ਹੈਗਾ। ਹੁਣ ਦੱਸ ਰਹੇ ਸੀ ਕਿ ਨੀਂਦ ਵੀ ਨਹੀਂ ਆਉਂਦੀ ਸੀ ਇਹਨਾਂ ਨੂੰ? ਹਾਂਜੀ, ਨੀਂਦ ਬਹੁਤ ਘੱਟ, ਝਟਕਾ ਜਿਹਾ ਲੱਗਦਾ ਸੀ ਜਿਵੇਂ ਸਰੀਰ ਕੰਬ ਜਾਂਦਾ, ਏਕਣ ਸੀਗਾ, ਹੁਣ ਤਾਂ ਹੁਣ ਠੀਕ ਨੇ। ਇੱਥੇ ਤੁਹਾਨੂੰ ਇੱਥੇ ਬਾਰੇ ਇਸ ਬਾਰੇ ਕਿਹਨੇ ਦੱਸਿਆ, ਕਿਵੇਂ ਪਤਾ ਲੱਗਿਆ? ਅਸੀਂ ਯੂਟਿਊਬ ਤੇ ਦੇਖੀ ਸੀਗੀ ਵੀਡੀਓ। ਅੱਛਾ, ਹਾਂਜੀ। ਫਿਰ ਹੁਣ ਕਿਹੋ ਜਿਹਾ ਹਾਲਾਤ ਨੇ ਜੀ ਹੁਣ ਇਸ ਵੇਲੇ? ਬਹੁਤ ਵਧੀਆ ਜੀ। ਦੇਖਣ ਵਾਲੇ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ? ਮੈਂ ਕਹਿੰਦਾ ਜੀ ਬਹੁਤ ਵਧੀਆ ਵਾ, ਇੱਥੇ ਆਉਣ, ਆਪਦੀ ਜ਼ਿੰਦਗੀ ਵਧੀਆ ਜਿਉਣ। ਸੋ ਸਾਡੇ ਨਾਲ ਕੁਛ ਕੁ ਹੋਰ ਵੀ ਜਿਹੜੇ ਲੋਕ ਨੇ ਬਹੁਤ ਦੂਰੋਂ ਦੂਰੋਂ ਆਏ ਨੇ, ਅਸੀਂ ਰੋਕਿਆ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੋਈ ਹੈ। ਕੀ ਨਾਂ ਜੀ ਤੁਹਾਡਾ? ਹਰਪ੍ਰੀਤ ਕੌਰ ਜੀ। ਹਰਪ੍ਰੀਤ ਕੌਰ ਜੀ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਜ਼ੀਰਾ ਤੋਂ ਆਏ ਨੇ ਔਰ ਸਾਇੰਸ ਟੀਚਰ ਨੇ, ਔਰ ਉਹਨਾਂ ਨੇ ਦੋਨੇ ਹੀ ਇੱਕ ਬੇਟਾ ਅਤੇ ਇੱਕ ਬੇਟੀ ਜਿਹੜੇ ਡਾਕਟਰ ਨੇ, ਪਰ ਦਵਾਈ ਤੁਸੀਂ ਇੱਥੋਂ ਲੈਣਾ ਹੋ? ਹਾਂਜੀ, ਉਹ ਐਲੋਪੈਥੀ 'ਚ ਬੱਚੇ ਕਹਿੰਦੇ ਕਿ ਸਰਜਰੀ ਹੈ ਗੋਡੇ ਦੀ, ਅਤੇ ਮੈਂ ਉਹ ਸਰਜਰੀ ਤੋਂ ਬਚਣਾ ਚਾਹੁੰਦੀ ਸੀ, ਇਸ ਕਰਕੇ ਮੈਂ ਇੱਥੇ ਆਈ, ਅਤੇ ਮੈਂ ਡਾਕਟਰ ਸਾਹਿਬ ਤੋਂ ਲਈ, ਮੈਨੂੰ ਕੁਛ ਫਰਕ ਹੈ, ਮੈਂ 2 ਮਹੀਨੇ ਅੱਗੇ ਲਈ ਹੈ ਮੈਡੀਸਨ, ਆ 3ਜਾ ਮਹੀਨਾ। ਅੱਛਾ, 2 ਮਹੀਨੇ ਹੋ ਗਏ, ਕਿੰਨਾ ਕੁ ਫਰਕ? ਕਿੰਨਾ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ? ਪਹਿਲਾਂ ਦਿੱਕਤ ਸੀ ਕਿ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਸੀ ਜਿਵੇਂ ਬਿਲਕੁਲ ਗੋਡੇ ਤੋਂ। ਪੜ੍ਹਾਉਣ ਕਿਵੇਂ ਜਾਂਦੀ ਸੀ ਸਕੂਲ? ਪੜ੍ਹਾਉਣ ਤਾਂ ਵਿੱਚ ਛੁੱਟੀ ਲੈ ਲਈ, ਕਦੀ ਮੈਡੀਕਲ, ਕਦੇ ਮਤਲਬ ਜਾ ਕੇ ਬੈਠ ਕੇ ਬੱਚਿਆਂ ਨੂੰ ਕਹਿਤਾ ਕਿ ਲੱਗ ਗਿਆ ਆ ਜਾਓ, ਤਾਂ ਪੜ੍ਹਾ ਦਿੱਤਾ। ਫਿਰ ਪਰ ਸਰੀਰ ਬੜਾ ਬੋਝ ਜਿਵੇਂ ਭਾਰਾ ਭਾਰਾ ਬਣਿਆ ਸੀਗਾ, ਹੁਣ ਜਿਵੇਂ ਥੋੜ੍ਹਾ ਰਿਲੈਕਸ ਹੈ, ਸਰਵਾਈਕਲ ਬਹੁਤ ਜ਼ਿਆਦਾ ਸੀ। ਅੱਛਾ, ਫਿਰ ਕਿੰਨੇ ਟਾਈਮ ਤੋਂ ਦਿੱਕਤਾਂ ਸੀ ਤੁਹਾਨੂੰ ਇਹ ਵਾਲੀਆਂ?
चार पांच साल तो ही दिक्कतां दा। हाँ जी, बस एलोपैथी दी जिवें प्रीगैबलिन इहो जिहियां टैबलेट्स वगैरह जिहड़ियां दिंदे आ उहदे नाल नींद जी आ जांदी, उह खांदे सी। मतलब फर्क कोई नहीं सी जिन्ने टाइम गोली दा असर। हाँ जी हाँ जी हाँ जी, फिर उह इही दसदे सी वी सर्जरी है इहदी, जां सर्जरी कराउणी पऊगी दिल्ली तों गंगा राम वाले तों, उत्थों कराउणी पएगी। मतलब तुहानूं डर लगदा सी वी सर्जरी तों? डर लगदा सी। हाँ जी हाँ जी, ते उह बच्चे कहिंदे वी इह तां मम्मा इलाज तां इही सर्जरी। ਤੇ ਫਿਰ ਕੋਈ ਸਾਡੇ ਰੈਲੇਟਿਵ ਸੀ, ਉਹ ਵੀ ਟੀਚਰ ਸੀਗੇ ਪਰ ਉਹ ਕੈਨੇਡਾ ਚਲੇ ਗਏ ਹੋਏ ਆ, ਤੇ ਉਹਨਾਂ ਨੇ ਇੱਥੋਂ 6 ਮਹੀਨੇ ਖਾਧੇ, ਉਹ ਬਿਲਕੁਲ ਠੀਕ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਕਿ ਮੇਰਾ ਸਰੀਰ ਤਾਂ ਲੋਹਾ ਬਣ ਗਿਆ ਜਮਾਂ, ਤੇ ਤੁਸੀਂ ਉੱਥੇ ਚਲੇ ਜਾਓ। ਗੱਲਬਾਤ ਕਰਦੇ ਆ ਕੁਛ ਹੋਰ ਵੀ ਜਿਹੜੇ ਇੱਥੇ ਮਰੀਜ਼ ਹੈਗੇ ਨੇ ਜਿਹੜੇ ਬੜੇ ਦੂਰੋਂ ਦੂਰੋਂ ਆਏ ਨੇ। ਕੀ ਨਾਮ ਜੀ ਤੁਹਾਡਾ? ਲਖਵੀਰ ਸਿੰਘ। ਲਖਵੀਰ ਜੀ ਤੁਸੀਂ ਕਿੱਥੋਂ ਆਏ? ਜਗਰਾਉਂ ਤੋਂ ਸਰ। ਜਗਰਾਉਂ ਤੋਂ? ਤੁਸੀਂ ਵੀ ਜਗਰਾਉਂ ਤੋਂ ਆਏ ਹੋ, ਤੇ ਕੀ ਪ੍ਰੋਬਲਮ ਕੀ ਸੀ ਤੁਹਾਨੂੰ? ਮੈਂ ਸਰ ਹਨੇਰਾ ਸੀਗਾ, ਪਾਣੀ ਦੇ ਵਿੱਚ ਪਾਣੀ ਬਿਨਾਂ ਦੇਖੇ ਪੀ ਲਿਆ ਮੈਂ ਚੱਕ ਕੇ, ਲਾਈਟ ਆਫ ਸੀਗੀ ਜੀ, ਤੇ ਉਹ ਪਾਣੀ ਪੀਣ ਦੇ ਨਾਲ ਮੇਰੀ ਹਾਰਟ ਬੀਟ ਜ਼ਿਆਦਾ ਲੱਗੀ ਪਤਾ ਨਾ, ਇੱਕ ਤਾਂ ਮੈਨੂੰ ਅਟੈਕ ਵਾਂਗੂ ਮਹਿਸੂਸ ਹੋਇਆ ਜੀ, ਤੇ ਉਸ ਤੋਂ ਬਾਅਦ ਉੱਥੇ ਮਾੜਾ ਮੋਟਾ ਟ੍ਰੀਟਮੈਂਟ ਕਰਵਾਇਆ ਪਰ ਗੱਲ ਨਹੀਂ ਬਣੀ। ਕਿੰਨਾ ਟਾਈਮ ਟ੍ਰੀਟਮੈਂਟ ਕਰਾਇਆ? ਉਹ ਮੈਂ ਕਰੀਬ ਕਰੀਬ ਜੀ 6 ਮਹੀਨੇ 7 ਕਰਵਾਇਆ। ਅੱਛਾ। ਉਸ ਤੋਂ ਬਾਅਦ ਮਤਲਬ ਬੈਠੇ ਬੈਠੇ ਨੇ ਤੁਹਾਡੀ ਹਾਰਟ ਬੀਟ ਜਿਹੜੀ ਉਹ ਵੱਧ ਜਾਂਦੀ ਸੀ, ਘਬਰਾਹਟ ਹੋਣੀ ਮਹਿਸੂਸ ਹੋਣ ਲੱਗ ਜਾਂਦੀ ਸੀ ਆਪਣੇ ਆਪ ਹੀ? ਹਾਂਜੀ। ਇਹ ਖਾਣਾ ਬਾਣਾ ਖਾਣ ਤੋਂ ਬਾਅਦ ਜਾਂ ਕੁਛ? ਉਹ ਸ਼ਾਮ ਨੂੰ ਜ਼ਿਆਦਾ ਤਕਲੀਫ ਹੋ ਜਾਂਦੀ ਸੀ ਸ਼ਾਮ ਨੂੰ ਜ਼ਿਆਦਾ? ਹਾਂ। ਅੱਛਾ। ਕੰਮ ਤੇ ਮਾੜਾ ਮੋਟਾ ਰਹਿੰਦੇ ਸੀਗੇ, ਉੱਥੇ ਮਨ ਲੱਗਾ ਰਿਹਾ। ਕੀ ਕੰਮ ਕੀ ਕਰਦੇ ਹੋ? ਮੈਂ ਸਰ ਮਿਸਤਰੀ, ਲੇਬਰ ਦਾ ਕਰਨ ਪਾਸ। ਮਿਸਤਰੀ ਜੀ ਜੀ। ਤੇ ਫਿਰ ਜਦੋਂ ਇਦਾਂ ਦੀ ਦਿੱਕਤ ਆਉਂਦੀ ਸੀ ਫਿਰ ਘਰਦਿਆਂ ਨੂੰ ਪਰੇਸ਼ਾਨੀ ਹੁੰਦੀ ਹੋਊਗੀ, ਤੁਹਾਨੂੰ ਪਰੇਸ਼ਾਨੀ ਹੁੰਦੀ ਹੋਊ, ਕਿੰਨੀ ਕੁ ਗੋਲੀਆਂ ਕਿੰਨਾ ਕੁ ਖਾਂਦੇ, ਗੋਲੀਆਂ ਕਿੰਨੀਆਂ ਕੁ ਖਾ ਗਏ ਸੀ ਤੁਸੀਂ? ਮੈਂ ਸਰ ਮੈਡੀਕਲ ਦਵਾਈ ਜਿਹੜੀ ਦੀ ਕਾਫੀ ਖਾਧੀ, 6-7 ਮਹੀਨੇ ਖਾਧੀ, ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਿਆ ਜੀ। ਅਤੇ ਫਿਰ ਇੱਥੇ ਜਦੋਂ ਤੁਸੀਂ ਫਨ ਵੀ ਲਾਏ ਡਾਕਟਰ ਜੋਗਿੰਦਰ ਟਾਈਗਰ ਹੋਰਾਂ ਕੋਲ ਤੁਸੀਂ ਆਏ, ਅਤੇ ਫਿਰ ਕੀ ਫਰਕ ਤੁਹਾਨੂੰ ਆਪਣੀ ਐਲੋਪੈਥੀ ਵਾਲੀ ਜ਼ਿੰਦਗੀ ਔਰ ਆਯੁਰਵੈਦਿਕ ਵਾਲੀ ਜਿਹੜੀ ਭਾਰਤੀ ਚਿਕਿਤਸਾ ਪ੍ਰਣਾਲੀ ਵਾਲੀ ਜਿਹੜੀ ਜ਼ਿੰਦਗੀ ਹੈ, ਕਿੰਨਾ ਕੁ ਫਰਕ ਹੈ? ਬਹੁਤ ਫਰਕ ਹੈ ਜੀ, ਜ਼ਮੀਨ ਅਸਮਾਨ ਦਾ ਫਰਕ। ਮੈਂ ਤਾਂ ਇਹੀ ਮੈਸੇਜ ਦਊਂਗਾ ਸਹੀ ਤਾਂ ਵੀ ਇਹੀ ਦਵਾਈਆਂ ਵਰਤਣੀਆਂ ਚਾਹੀਦੀਆਂ ਜੀ, ਪਹਿਲਾਂ ਵਾਲੀਆਂ ਜਿਹੜੀਆਂ ਸੀਗੀਆਂ ਆਪਣੀਆਂ, ਅਤੇ ਆਪਣੇ ਨੂੰ ਅੰਗਰੇਜ਼ੀ ਦਵਾਈਆਂ ਨੂੰ ਅਵੋਇਡ ਕਰਨਾ ਚਾਹੀਦਾ। ਫਿਰ ਇੱਥੇ ਕਿੰਨੇ ਕੁ ਟਾਈਮ ਤੱਕ ਤੁਹਾਨੂੰ ਜਿਹੜਾ ਫਰਕ ਨਜ਼ਰ ਆਇਆ ਇਲਾਜ ਦੇ ਵਿੱਚ? ਮੈਨੂੰ ਸਰ 3ਰਾ ਮਹੀਨਾ ਹੋ ਗਿਆ ਮੈਂ ਦਵਾਈ ਲੈਂਦੇ ਨੂੰ, ਕਾਫੀ ਵਧੀਆ ਲੱਗਿਆ, ਅਤੇ ਬਹੁਤ ਵਧੀਆ ਜਾਣੀ ਦੀ ਡਾਕਟਰ ਸਾਹਿਬ ਦੇਖਦੇ ਆ, ਦਵਾਈ ਵਧੀਆ ਤਰੀਕੇ ਨਾਲ ਦਿੰਦੇ ਆ, ਬਾਕੀ ਠੀਕ ਆ, ਦਵਾਈ ਜ਼ਿਆਦਾ ਕੋਸਟਲੀ ਨਹੀਂ ਹੈਗੀ। ਜੀ ਜੀ ਜੀ। ਸੋ ਲੋਕਾਂ ਨੂੰ ਕੀ ਸੁਨੇਹਾ ਦੇਵੋਗੇ ਇਸ ਇਲਾਜ ਦੇ ਬਾਬਤ? ਇਹ ਕਹੂੰਗਾ ਵੀ ਦੇਸੀ ਜੜੀਆਂ ਬੂਟੀਆਂ ਵਰਤੋਂ ਆਪਣੀਆਂ, ਜਿਹੜੀਆਂ ਪਹਿਲਾਂ ਪ੍ਰਚਲਿਤ ਸੀਗੀਆਂ ਚੱਲ ਰਹੀਆਂ ਸੀਗੀਆਂ ਉਹੀ ਵਰਤਣੀਆਂ ਚਾਹੀਦੀਆਂ, ਜਿਹੜਾ ਪਹਿਲਾਂ ਵੈਦ ਇਲਾਜ ਕਰਦੇ ਸੀ ਉਸੇ ਤਰੀਕੇ ਨਾਲ ਹੀ ਚੱਲਣਾ ਚਾਹੀਦਾ। ਸੋ ਬਹੁਤ ਬਹੁਤ ਸ਼ੁਕਰੀਆ। ਵੱਖ ਵੱਖ ਲੋਕਾਂ ਦਾ ਜਿਹੜਾ ਐਕਸਪੀਰੀਅੰਸ ਹੈਗਾ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਪਰ ਅੱਜ ਇੱਕ ਤੁਹਾਨੂੰ ਵਿਲੱਖਣ ਜਿਹੜਾ ਇੱਕ ਨੌਜਵਾਨ ਹੈ ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ, ਉਹ ਕਹਾਣੀ ਤੁਹਾਨੂੰ ਸ਼ੇਅਰ ਕਰਦੇ ਹਾਂ ਜਿਹੜੀ ਕਿ ਇੱਥੋਂ ਫਨ ਵਿਲਾ ਦੇ ਵਿੱਚੋਂ ਇਲਾਜ ਲੈਣ ਤੋਂ ਪਹਿਲਾਂ ਬੈੱਡ ਦੇ ਉੱਤੇ ਸੀ, ਪੂਰੇ ਪੂਰੇ ਤਰੀਕੇ ਨਾਲ ਬੈੱਡ ਦੇ ਉੱਤੇ ਸੀ, ਅਤੇ ਹੁਣ ਅਸੀਂ ਤੁਹਾਨੂੰ ਇਹ ਤਸਵੀਰਾਂ ਤੁਹਾਡੇ ਉੱਪਰ ਚੱਲ ਰਹੀਆਂ ਨੇ, ਤਸਵੀਰਾਂ ਦੇ ਵਿੱਚ ਮੈਂ ਵੀ ਤੁਹਾਨੂੰ ਨਜ਼ਰ ਆ ਰਿਹਾ, ਨਾਲ ਯਾਦਵਿੰਦਰ ਹੈ ਸਾਡਾ ਇਹ ਮੁੰਡਾ, ਅਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੇ। ਅੱਜ ਉਹਨਾਂ ਦੀ ਗੱਲਬਾਤ ਕਰਾਂਗੇ, ਉਹਨਾਂ ਦੀ ਕਹਾਣੀ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਯਾਦਵਿੰਦਰ ਨੂੰ ਕੀ ਹੋਇਆ। ਵੱਡੇ ਵੱਡੇ ਹਸਪਤਾਲਾਂ ਨੇ, ਜਿਹੜੇ ਵੱਡੇ ਵੱਡੇ ਅਦਾਰਿਆਂ ਨੇ, ਮੈਡੀਕਲ ਅਦਾਰਿਆਂ ਨੇ ਯਾਦਵਿੰਦਰ ਨੂੰ ਜਵਾਬ ਦਿੱਤਾ ਸੀ ਕਿ ਕਦੇ ਆਪਣੀਆਂ ਲੱਤਾਂ ਦੇ ਸਹਾਰੇ ਖੜ੍ਹਾ ਨਹੀਂ ਹੋ ਸਕਦਾ, ਪਰ ਅੱਜ ਤੁਸੀਂ ਦੇਖਿਆ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਯਾਦਵਿੰਦਰ ਆਪਣੀ ਲੱਤਾਂ ਦੇ ਸਹਾਰੇ ਆਪ ਖੁਦ ਰੁੜ ਕੇ, ਜਿਹੜਾ ਆਪ ਖੁਦ ਚੱਲ ਕੇ ਜਿਹੜਾ ਚੱਲਦਾ ਨਜ਼ਰ ਆ ਰਿਹਾ। ਉਹਨਾਂ ਦਾ ਫਾਦਰ ਸਾਹਿਬ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਪਹਿਲਾਂ ਯਾਦਵਿੰਦਰ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ, ਕਿਹੋ ਜਿਹਾ ਐਕਸਪੀਰੀਅੰਸ ਉਹਨਾਂ ਦਾ ਰਿਹਾ, ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਂ ਹੈ ਭਾਜੀ ਤੁਹਾਡਾ? ਜਤਿੰਦਰ ਸਿੰਘ। ਜਤਿੰਦਰ ਜੀ, ਕੀ ਹੋਇਆ ਸੀ ਯਾਦਵਿੰਦਰ ਨੂੰ ਅਚਾਨਕ, ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋ ਜਾਂਦਾ ਪਰਿਵਾਰ ਦੇ ਵਿੱਚ, ਬੜੀ ਟੈਨਸ਼ਨ ਕ੍ਰੀਏਟ ਹੋ ਜਾਂਦੀ ਹੈ, ਯਾਦਵਿੰਦਰ ਨੂੰ ਕਿੰਨਾ ਟਾਈਮ ਪਹਿਲਾਂ ਔਰ ਕੀ ਹੋਇਆ ਸੀ? ਸਰ 6 ਸਾਲ ਪਹਿਲਾਂ ਦੀ ਗੱਲ ਹੈ ਜੀ, ਅਚਾਨਕ ਸਾਨੂੰ ਨਹੀਂ ਸੀ ਪਹਿਲਾਂ ਪਤਾ ਲੱਗਾ ਇਹਦਾ, ਜਿੱਦਾਂ ਪਹਿਲਾਂ ਹੌਲੀ ਹੌਲੀ ਡਿੱਕ ਡੋਲੇ ਜਿਹਾ ਖਾਣ ਲੱਗਿਆ, ਜਿੱਦਾਂ ਇੱਧਰ ਹੱਥ ਪਾ ਲਿਆ ਇੱਧਰ ਪਾ ਲਿਆ, ਸਾਨੂੰ ਲੱਗਿਆ ਵੈਸੇ ਕਮਜ਼ੋਰੀ ਆ। ਫਿਰ ਅਸੀਂ ਇੱਕ ਥਾਂ ਤੋਂ ਚੈੱਕ ਕਰਾਇਆ ਅਤੇ ਉਹਨਾਂ ਨੇ ਕਿਹਾ ਵੀ ਇਹ ਇਹਨਾਂ ਨੂੰ ਵੀਟ ਐਲਰਜੀ ਹੈ। ਅਸੀਂ ਵੀਟ ਐਲਰਜੀ ਦੀ ਦਵਾਈ ਇਹਦੀ ਸ਼ੁਰੂ ਕੀਤੀ, ਪਰ ਉਸ ਤੋਂ ਸਾਨੂੰ ਬਾਅਦ 'ਚ ਪਤਾ ਹੀ ਨਹੀਂ ਇਹਦਾ, ਇਸ ਤੋਂ ਹੌਲੀ ਹੌਲੀ ਬਿਲਕੁਲ ਬਿਲਕੁਲ ਇਹ ਬੈੱਡ 'ਤੇ ਆ ਗਿਆ ਜੀ। ਹਾਂਜੀ, ਫਿਰ ਉਹ ਵੀਟ ਐਲਰਜੀ ਦੀ ਅਸੀਂ ਦਵਾਈ ਬੰਦ ਕਰਤੀ, ਫਿਰ ਉਸ ਤੋਂ ਬਾਅਦ ਜਲੰਧਰ ਤੋਂ ਕਾਫੀ ਦਵਾਈ ਖਵਾਈ, ਅੰਮ੍ਰਿਤਸਰ ਤੋਂ ਬਹੁਤ ਦਵਾਈ ਖਵਾਈ, ਫਿਰ ਅਸੀਂ ਲੁਧਿਆਣਾ DMC ਤੋਂ ਖਵਾਈ, ਫਿਰ ਇਹਨੂੰ PGI ਐਡਮਿਟ ਵੀ ਕਰਵਾ ਛੱਡਿਆ।
ਉੱਥੋਂ ਵੀ ਸਾਨੂੰ ਕੋਈ ਹੱਥ ਪੱਲੇ ਨਹੀਂ ਲੱਗਿਆ ਜੀ। ਡਾਕਟਰ ਕੀ ਕਹਿ ਰਹੇ ਸੀ ਪੀਜੀਆਈ ਦੇ? ਡਾਕਟਰ ਪੀਜੀਆਈ ਦੇ ਤੇ ਜਿਹੜੀ ਸ਼ਾਖ ਹੈ ਬੜੀ ਵਧੀਆ ਸ਼ਾਖ ਹੈ ਜੀ। ਦੇਖੋ ਜੀ, ਉਹਨਾਂ ਨੇ A to Z ਦੇ ਬੋਡੀ ਦੇ ਸਾਰੇ ਹੀ ਟੈਸਟ ਕੀਤੇ, ਦਿਨ ਰਾਤ 10 ਦਿਨ ਇਹਦੇ ਪੂਰੇ A to Z ਟੈਸਟ ਕੀਤੇ। ਬਟ ਉਹਨਾਂ ਨੇ ਇੱਕ ਲਾਸਟ 'ਤੇ ਸਾਨੂੰ ਇਹੀ ਕਿਹਾ ਵੀ ਤੁਸੀਂ ਇਹਨੂੰ ਏਮਸ ਦਿੱਲੀ ਲੈ ਜਾਓ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਏਮਸ ਦਿੱਲੀ ਅਫੋਰਡ ਨਹੀਂ ਕਰ ਸਕਦਾ, ਮੈਂ ਉੱਥੇ ਨਹੀਂ ਲੈ ਜਾ ਸਕਦਾ, ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਵੀ ਤੁਸੀਂ ਇੱਥੇ ਕੋਈ ਇਹਦਾ ਹੋ ਸਕਦਾ ਤਾਂ ਕਰ ਲਓ। ਫਿਰ ਉਹਨਾਂ ਨੇ ਹੈਦਰਾਬਾਦ CCMB ਜਿਹੜੀ ਆਪਣੀ ਇੰਡੀਆ ਦੀ ਸਭ ਤੋਂ ਵੱਡੀ ਲੈਬ ਆ, ਉੱਥੇ ਇਹਦਾ ਸੰਪਰਕ ਡਾਕਟਰਾਂ ਨਾਲ ਕਰਕੇ ਇਹਦਾ ਉੱਥੇ ਕੁਰੀਅਰ ਰਾਹੀਂ ਸੈਂਪਲ ਭੇਜਿਆ। ਉੱਥੋਂ 2.5 ਮਹੀਨੇ ਬਾਅਦ ਇਹਦੀ ਇੱਕ ਰਿਪੋਰਟ ਆਈ, ਉਹਦੇ 'ਚ ਉਹਨਾਂ ਨੇ ਇਹੀ ਦੱਸਿਆ ਵੀ ਇਹਨੂੰ ਕੋਈ ਨਾ ਫੈਡਰਸਟ ਅਟੈਕਸੀਆ ਨਾਂ ਦੀ ਕੋਈ ਬਿਮਾਰੀ ਆ, ਕਹਿੰਦੇ ਉਹਦਾ ਇੱਥੇ ਇਲਾਜ ਹੈ ਨਹੀਂ ਆਪਣੇ, ਮਤਲਬ ਉਹਦਾ ਸਾਡੇ ਮੁਲਕ ਦੇ ਵਿੱਚ ਉਸਦਾ ਇਲਾਜ ਹੀ ਹੈ, ਇਲਾਜ ਹੀ ਹੈ ਨਹੀਂ ਜੀ ਉਹਦਾ ਇੱਥੇ। ਫਿਰ ਉਸ ਤੋਂ ਬਾਅਦ ਅਸੀਂ ਫਿਰ ਪਰੇਸ਼ਾਨ ਬਹੁਤ ਰਹਿਣ ਲੱਗੇ। ਫਿਰ ਸਾਨੂੰ ਇਹਨਾਂ ਡਾਕਟਰ ਸਾਹਿਬ ਦਾ ਸਾਨੂੰ ਕਿਸੇ ਨੇ ਦੱਸਿਆ, ਫਿਰ ਅਸੀਂ ਯੂਟਿਊਬ ਤੋਂ ਵੀ ਦੇਖਿਆ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਦੇਖਿਆ। ਫਿਰ ਅਸੀਂ ਇੱਥੇ ਆਏ, ਸਾਨੂੰ ਤਕਰੀਬਨ 6 ਮਹੀਨੇ ਹੋ ਗਏ ਇੱਥੇ ਆਉਂਦੇ ਨੂੰ, ਹੁਣ 6ਵੀਂ 7ਵੀਂ ਵਾਰ ਅਸੀਂ ਆਏ ਹਾਂ। ਸਾਨੂੰ ਥੋੜ੍ਹਾ ਜਿਹਾ ਫਰਕ ਲੱਗਦਾ, ਵੀ ਸਾਨੂੰ ਇੱਕ ਆਸ ਦੀ ਉਮੀਦ ਆ ਵੀ ਇੱਥੋਂ ਠੀਕ ਹੋ ਜੂਗਾ, ਕਿਉਂਕਿ ਐਲੋਪੈਥੀ ਦਵਾਈ ਅਸੀਂ ਇੰਨੀ ਜ਼ਿਆਦਾ ਖਵਾਈ ਆ, ਸਾਡਾ ਵਿਸ਼ਵਾਸ ਟੁੱਟ ਚੁੱਕਾ ਆ। ਅਸੀਂ ਹੁਣ ਆਯੁਰਵੈਦਿਕ ਦੇ ਵੱਲ ਆਏ ਹਾਂ, ਹੋ ਸਕਦਾ ਸਾਡਾ ਬੱਚਾ ਇੱਥੋਂ ਠੀਕ ਹੋ ਜਾਵੇ। ਮੈਂ ਦੇਖ ਰਿਹਾ ਸੀ ਤੁਸੀਂ ਦੱਸ ਰਹੇ ਸੀ ਕਿ ਯਾਦਵਿੰਦਰ ਤਾਂ ਬਿਲਕੁਲ ਬੈੱਡ ਦੇ ਉੱਤੇ ਚਲਾ ਗਿਆ ਸੀ, PGI ਨੇ ਜਵਾਬ ਦੇ ਦਿੱਤਾ ਸੀ, ਏਮਸ ਭੇਜਣ ਦੀ ਤਿਆਰੀ ਸੀ, ਏਮਸ ਵਾਲਿਆਂ ਨੇ ਉਸ ਤੋਂ ਬਾਅਦ ਫਿਰ ਤੁਹਾਨੂੰ ਕਿਹਾ ਕਿ ਇਹਦਾ ਇਲਾਜ ਹੀ ਇੱਥੇ ਹੈ ਨਹੀਂ, ਮੁਲਕ ਦੇ ਵਿੱਚ ਇੰਡੀਆ ਦੇ ਵਿੱਚ ਇਲਾਜ ਹੀ ਹੈ ਨਹੀਂ ਜਿਸ ਬਿਮਾਰੀ ਨਾਲ ਯਾਦਵਿੰਦਰ ਪੀੜਿਤ ਹੈ, ਅਤੇ ਹੁਣ ਤਾਂ ਯਾਦਵਿੰਦਰ ਆਪਣੇ ਪੈਰਾਂ 'ਤੇ ਚੱਲ ਕੇ ਆ ਰਿਹਾ ਸੀ ਜੀ। ਹਾਂਜੀ, ਹੁਣ ਇੱਥੋਂ ਦਵਾਈ ਖਾਣ ਤੋਂ ਬਾਅਦ ਹੀ ਇੰਨਾ ਫਰਕ ਪਿਆ ਜੀ ਇਹਨੂੰ, ਸਾਨੂੰ ਇੱਕ ਵਿਸ਼ਵਾਸ ਹੋ ਗਿਆ ਇੱਥੇ ਆ ਕੇ ਵੀ ਇਹ ਬੱਚਾ ਸਾਡਾ ਇੱਥੋਂ ਠੀਕ ਹੋ ਜਾਊ, ਠੀਕ ਹੋ ਜਾਊ। ਹਾਂਜੀ ਜੀ ਜੀ, ਸੋ ਘਰੇ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਸੀ ਜਦੋਂ ਤੁਸੀਂ ਲੱਗਦੇ ਸੀ ਆਪਣੇ ਬੱਚੇ ਨੂੰ ਇਸ ਹਾਲਤ ਦੇ ਵਿੱਚ ਦੇਖਣਾ ਇੱਕ ਪਿਓ ਲਈ ਇੱਕ ਮਾਂ ਲਈ ਕਾਫੀ ਦੁਖਦਾਇਕ ਹੁੰਦਾ, ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਸੀ ਜਦੋਂ ਡਾਕਟਰਾਂ ਨੇ ਤੁਹਾਨੂੰ ਜਵਾਬ ਦੇ ਦਿੱਤਾ ਸੀ? ਦੇਖੋ ਜੀ, ਜਿਹਦਾ ਬੱਚਾ ਇੱਡਾ ਜਵਾਨ ਹੋਵੇ, ਬਰਾਬਰ ਦਾ ਬੱਚਾ ਹੋਵੇ, ਪਰੇਸ਼ਾਨੀ ਤਾਂ ਹੁੰਦੀ ਆ। ਇੱਕ ਸਾਨੂੰ ਡਾਕਟਰਾਂ ਦੇ ਅਸੀਂ ਡਰਾਏ ਹੋਏ ਸੀ, ਉਹ ਕਹਿੰਦੇ ਇਹਨੇ ਠੀਕ ਹੀ ਨਹੀਂ ਹੋਣਾ ਹੈਗਾ। ਫਿਰ ਜਦੋਂ ਜਦੋਂ ਉਹ ਇਹ ਸ਼ਬਦ ਬੋਲਦੇ ਸੀ ਕਿ ਤੁਹਾਡਾ ਬੱਚਾ ਠੀਕ ਨਹੀਂ ਹੋਣਾ, ਉਸ ਵੇਲੇ ਫਿਰ ਕੀ ਚੱਲਦਾ ਹੁੰਦਾ ਸੀ ਮਨ 'ਚ? ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸੀ ਜੀ, ਬਹੁਤ ਹੀ ਜ਼ਿਆਦਾ ਪਰੇਸ਼ਾਨੀ, ਉਹ ਦੱਸਣ ਵਾਲੀ ਨਹੀਂ ਸੀ ਹੁੰਦੀ। ਪਰ ਸਾਨੂੰ ਇੱਥੇ ਆ ਕੇ ਆਰਾਮ ਆ, ਸਾਨੂੰ ਪਤਾ ਵੀ ਬੱਚਾ ਸਾਡਾ ਠੀਕ ਹੋ ਜਾਣਾ ਹੈ, ਵਿਸ਼ਵਾਸ ਨਾਲ ਇੱਥੇ ਆਏ ਹਾਂ, ਸਾਨੂੰ ਪਤਾ ਬੱਚਾ ਡਾਕਟਰ ਸਾਹਿਬ ਨੇ ਠੀਕ ਕਰ ਦੇਣਾ। ਜੀ ਜੀ ਜੀ, ਯਾਦਵਿੰਦਰ ਨਾਲ ਅਸੀਂ ਗੱਲ ਕਰਦੇ ਹਾਂ, ਯਾਦਵਿੰਦਰ ਦਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਬੜਾ ਸਮਾਰਟ ਮੁੰਡਾ ਹੈ ਔਰ ਬਹੁਤ ਹਸਮੁੱਖ ਹੈ, ਹਸਮੁੱਖ ਚਿਹਰਾ ਅਸੀਂ ਇਹਨੂੰ ਕਹਿ ਸਕਦੇ ਹਾਂ। ਯਾਦਵਿੰਦਰ ਕੀ ਹਾਲ ਚਾਲ ਨੇ ਹੁਣ? ਠੀਕ ਆ, ਵਧੀਆ। ਕੀ ਹੋਇਆ ਸੀ ਅਚਾਨਕ, ਤੁਸੀਂ ਦੱਸੋਗੇ, ਥੋੜ੍ਹਾ ਜਿਹਾ ਐਕਸਪੀਰੀਅੰਸ ਸ਼ੇਅਰ ਕਰੋਗੇ? ਬੜੀ ਦੁਖਦਾਇਕ ਹੁੰਦਾ ਹੈ, ਲੇਕਿਨ ਮੈਨੂੰ ਲੱਗਦਾ ਤੁਸੀਂ ਬੜਾ ਹਸਮੁੱਖ ਤੁਹਾਡਾ ਚਿਹਰਾ ਹੈਗਾ, ਹੱਸਦੇ ਹੱਸਦੇ ਸਾਡੇ ਨਾਲ ਜਿਹੜੀਆਂ ਆਪਣੀਆਂ ਗੱਲਾਂ ਜ਼ਰੂਰ ਸ਼ੇਅਰ ਕਰੋ, ਤਾਂ ਕਿ ਅਗਰ ਕਿਤੇ ਨਾ ਕਿਤੇ ਤੁਹਾਡੇ ਵਰਗਾ ਕੋਈ ਪੇਸ਼ੈਂਟ, ਤੁਹਾਡੇ ਵਰਗਾ ਕੋਈ ਮਰੀਜ਼ ਹੈ ਤਾਂ ਉਸਦੀ ਜ਼ਿੰਦਗੀ ਆ ਉਸਨੂੰ ਠੀਕ ਕੀਤਾ ਜਾ ਸਕੇ। ਕੀ ਹੋਇਆ ਸੀ ਉਸ ਦਿਨ? ਇਮਬੈਲੈਂਸ ਫੀਲ ਹੋਣ ਲੱਗ ਗਿਆ ਜਦੋਂ ਮੈਂ ਛੋਟਾ ਸੀ, 5th ਅਰਾਊਂਡ, ਬਸ ਫਿਰ ਇੱਦਾਂ ਹੁੰਦਾ ਗਿਆ ਅਤੇ ਬਾਅਦ ਚੋਂ ਪੂਰਾ ਹੋ ਗਿਆ। ਕੀ ਪਰੇਸ਼ਾਨੀਆਂ ਕੀ ਆਉਂਦੀਆਂ ਸੀ ਜਦੋਂ ਬੈੱਡ ਦੇ ਉੱਤੇ ਸੀ? ਹੁਣ ਤਾਂ ਤੁਸੀਂ ਆਪ ਆਪਣੀ ਲੱਤਾਂ 'ਤੇ ਤੁਰ ਕੇ ਆਏ ਹੋ। ਬਹੁਤ ਮੁਸ਼ਕਿਲ ਆਉਂਦੀ ਸੀ, ਜਿਵੇਂ ਵਾਸ਼ਰੂਮ ਜਾਣਾ, ਸਕੂਲ ਜਾਣਾ, ਜਿੱਦਾਂ ਬੁੱਕਸ ਉੱਧਰਲੇ ਕਮਰੇ 'ਚ ਲੈਣੀਆਂ, ਜਾਂ ਇੱਦਾਂ ਪਾਣੀ ਪੂਣੀ ਪੀਣਾ, ਇੱਦਾਂ ਬਹੁਤ ਦਿੱਕਤ ਆਉਂਦੀ। ਅਤੇ ਹੁਣ ਤਾਂ ਛੋਟੇ ਮੋਟੇ ਕੰਮ ਤੁਸੀਂ ਆਪ ਹੀ ਕਰ ਲੈਂਦੇ ਹੋ ਸਾਰੇ ਆਪਣੇ? ਹਾਂਜੀ। ਕਿਹੋ ਜਿਹਾ ਲੱਗਦਾ ਫਿਰ? ਵਧੀਆ ਲੱਗਦਾ। ਆਪਣੇ ਸ਼ਰਾਰਤਾਂ ਨਾਲ ਹੋਰ ਜ਼ਿਆਦਾ ਸਭ ਨੂੰ ਪਰੇਸ਼ਾਨ ਕਰੋ, ਗੁਆਂਢੀ ਨੂੰ ਵੀ ਪਰੇਸ਼ਾਨ ਕਰੋ, ਹੱਸੋ, ਖੇਡੋ, ਦੌੜੋ, ਭੱਜੋ, ਆਪਣੇ ਦੋਸਤਾਂ ਨਾਲ ਰਹੋ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਪੋ ਆਪਣੇ ਤਜਰਬੇ ਨੇ ਜਿਹੜੇ ਇੱਥੇ ਪਹੁੰਚੇ ਮਰੀਜ਼ ਉਹ ਸ਼ੇਅਰ ਕਰ ਰਹੇ ਸੀ। ਤੁਹਾਨੂੰ ਅਸੀਂ ਲਾਈਵ ਦਿਖਾਇਆ ਇੱਥੇ ਕਿਸ ਤਰੀਕੇ ਨਾਲ ਜਿਹੜਾ ਵੀਲ ਚੇਅਰ ਦੇ ਉੱਤੇ, ਬੈੱਡ ਦੇ ਉੱਤੇ ਸੀ ਯਾਦਵਿੰਦਰ, ਅਤੇ ਅੱਜ ਹੱਸੂ ਹੱਸੂ ਚਿਹਰਾ ਕਰਦਾ ਇੱਥੇ ਪਹੁੰਚਿਆ। ਔਰ ਨਾਲੋ ਨਾਲ ਹੁਣ ਤੁਹਾਨੂੰ ਅਸੀਂ ਪ੍ਰੋਸੀਜਰ ਦਿਖਾਉਣੇ ਆ ਦਵਾਈਆਂ ਵਾਲੇ ਪਾਸੇ ਤੋਂ, ਦਵਾਈਆਂ ਕਿਸ ਤਰੀਕੇ ਨਾਲ ਇੱਥੇ ਦਿੱਤੀਆਂ ਜਾਂਦੀਆਂ ਨੇ, ਕੀ ਪ੍ਰੋਟੋਕੋਲ ਨੇ ਜਿਹੜੇ ਦਵਾਈ ਦੇਣ ਵੇਲੇ ਖਾਸ ਤੌਰ 'ਤੇ ਇੱਥੇ ਅਪਣਾਏ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਵਾਈਆਂ ਨਾਲ ਬੜੇ ਵੱਡੇ ਵੱਡੇ ਜਿਹੜੇ ਵਰਤਮਾਨ ਨੇ ਉਹ ਇੱਥੇ ਪਏ ਨੇ। ਕੁਛ ਕੁ ਇੰਸਟਰਕਸ਼ਨਸ ਵੀ ਨੇ ਜਿਹੜੀਆਂ ਇੱਥੇ ਦਿੱਤੀਆਂ ਗਈਆਂ ਨੇ, ਜਿਸ ਤਰੀਕੇ ਨਾਲ ਕਿਹਾ ਗਿਆ ਕਿ ਅਪੁਆਇੰਟਮੈਂਟ ਲੈਣ ਲਈ ਕੁਝ ਜਿਹੜੀਆਂ ਜ਼ਰੂਰੀ ਗੱਲਾਂ ਅਸੀਂ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਨੀਆਂ ਮੁਨਾਸਿਬ ਸਮਝਾਂਗੇ ਕਿ ਅਗਰ ਤੁਸੀਂ ਅਪੁਆਇੰਟਮੈਂਟ ਲੈਣੀ ਹੈ ਤਾਂ 9592
1076 ਦੇ ਉੱਤੇ ਤੁਸੀਂ ਕਾਲ ਕਰਕੇ ਜਿਹੜੀ ਇਹ ਲੈਣੀ ਹੈ ਆਪਣੀ ਅਪੁਆਇੰਟਮੈਂਟ ਲੈਣੀ ਹੈ ਜਾਂ ਵਟਸਐਪ ਵੀ ਤੁਸੀਂ ਕਰ ਸਕਦੇ ਹੋ ਔਰ ਨਾਲ ਹੀ ਇੱਕ ਖਾਸ ਇੰਸਟਰਕਸ਼ਨਸ ਹੈਗੀ ਹੈ ਜਿਹੜੀ ਬੁੱਧਵਾਰ ਅਤੇ ਐਤਵਾਰ ਨੂੰ ਫੋਨ ਜਾਂ ਵਟਸਐਪ ਅਟੈਂਡ ਨਹੀਂ ਕੀਤਾ ਜਾਂਦਾ ਕਿਉਂਕਿ ਬੁੱਧਵਾਰ ਅਤੇ ਐਤਵਾਰ ਨੂੰ ਇੱਥੇ ਜਿਹੜਾ ਮਰੀਜ਼ ਦੇਖਣ ਦਾ ਵੇਲਾ ਹੁੰਦਾ ਇਸੇ ਤਰੀਕੇ ਨਾਲ ਇੱਕ ਹੋਰ ਇੰਸਟਰਕਸ਼ਨ ਹੈ ਜਿਹੜੀ ਉਹ ਸਾਫ਼ ਸਾਫ਼ ਦਿੱਤੀ ਗਈ ਹੈ ਕਿ 10 ਵਜੇ ਤੋਂ ਲੈ ਕੇ ਜਿਹੜਾ ਫੋਨ ਹੈ ਉਹ ਸਿਰਫ 6 ਵਜੇ ਤੱਕ ਹੀ ਚੱਕਿਆ ਜਾਏਗਾ ਸਾਡੇ ਨਾਲ ਇੱਥੇ ਜਿਹੜੇ ਮੌਜੂਦ ਨੇ ਜੋ ਮਰੀਜ਼ਾਂ ਨਾਲ ਇੱਥੇ ਗੱਲਬਾਤ ਕਰਦੇ ਨੇ ਇਹਨਾਂ ਦੇ ਮਰੀਜ਼ ਲਗਭਗ ਹਰੇਕ ਮਰੀਜ਼ ਇਹਨਾਂ ਦੇ ਕੰਟੈਕਟ ਦੇ ਵਿੱਚੋਂ ਹੋ ਕੇ ਲੰਘਦਾ ਹੈ ਅਲੱਗ ਅਲੱਗ ਤਰੀਕੇ ਨਾਲ ਕੀ ਨਾਮ ਹੈ ਭਾਜੀ ਤੁਹਾਡਾ ਮੇਰਾ ਨਾਮ ਹੈ ਜੀ ਜਗਦਵਿੰਦਰ ਸਿੰਘ ਅਤੇ ਅਸੀਂ ਇੱਥੇ ਜਿਹੜੇ ਮਰੀਜ਼ ਆਉਂਦੇ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਦੇ ਹਾਂ ਇਸ ਜਗ੍ਹਾ ਦੇ ਉੱਤੇ ਰਜਿਸਟ੍ਰੇਸ਼ਨ ਤੋਂ ਬਾਅਦ ਜਿਹੜੀ ਫਾਈਲ ਆ ਉਹ ਫਿਰ ਡਾਕਟਰ ਸਾਹਿਬ ਲਵੇ ਜਾਂਦੀ ਹੈ ਅਤੇ ਉੱਥੋਂ ਉਹ ਦਵਾਈ ਦਿੰਦੇ ਨੇ ਦਵਾਈ ਲਿਖਦੇ ਨੇ ਦਵਾਈ ਲਿਖਣ ਉਪਰੰਤ ਇਸ ਜਗ੍ਹਾ ਦੇ ਉੱਤੇ ਇੱਧਰ ਸਾਰੀਆਂ ਦਵਾਈਆਂ ਮੌਕੇ ਦੇ ਉੱਤੇ ਤਿਆਰ ਕਰਕੇ ਦਿੱਤੀਆਂ ਜਾਂਦੀਆਂ ਨੇ ਸਾਡੇ ਨਾਲ ਕੁਛ ਕੁ ਹੋਰ ਵੀ ਜਿਹੜੇ ਇੱਥੇ ਦੇ ਸਟਾਫ ਮੈਂਬਰ ਹੈਗੇ ਨੇ ਜਿਹੜੇ ਬੜੇ ਗੌਰ ਨਾਲ ਬੜੇ ਜਿਹੜੀਆਂ ਪਰੇਸ਼ਾਨੀਆਂ ਅਗਰ ਇੱਥੇ ਅਪੁਆਇੰਟਮੈਂਟ ਵੇਲੇ ਕਿਸੇ ਨੂੰ ਆਉਂਦੀਆਂ ਨੇ ਜਾਂ ਕੋਈ ਫਾਈਲ ਭਰਨ ਲੱਗੇ ਉਹਨਾਂ ਦੀ ਸਹਾਇਤਾ ਕਰਦੇ ਨੇ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਪ੍ਰੋਫੈਸਰ ਰਮਤਾ ਜੀ ਹਾਂਜੀ ਮੈਂ ਧੰਨਵਾਦ ਸਾਹਿਬ ਤੁਹਾਡਾ ਨੰਬਰ ਸਾਡੇ ਕੋਲੋਂ ਬਹੁਤ ਲੋਕ ਮੰਗਦੇ ਜੀ ਇੱਥੇ ਲਿਖ ਕੇ ਲਾਇਆ ਹੈਗਾ 9952106076 ਜੀ ਜੀ ਪ੍ਰੋਫੈਸਰ ਸਾਹਿਬ ਇੱਥੇ ਤੁਸੀਂ ਇੱਥੇ ਬੈਠਦੇ ਹੋ ਅਪੁਆਇੰਟਮੈਂਟਾਂ ਵੀ ਤੁਸੀਂ ਕਰਦੇ ਹੋ ਮਰੀਜ਼ਾਂ ਦੀ ਕਈ ਵਾਰ ਜਦੋਂ ਲੋੜ ਪੈਂਦੀ ਹੈ ਤੁਸੀਂ ਉਹਨਾਂ ਦੀ ਬਿਮਾਰੀ ਪੁੱਛ ਕੇ ਭਰਦੇ ਹੋ ਕਿਹੋ ਜਿਹੇ ਮਰੀਜ਼ ਆਉਂਦੇ ਨੇ ਇੱਥੇ ਕਿੰਨੇ ਕੁ ਦੁਖੀ ਲੋਕ ਆਉਂਦੇ ਨੇ ਇੱਥੇ ਤਕਰੀਬਨ ਬਾਕੀ ਸਾਰੇ ਮੈਡੀਕਲ ਸਿਸਟਮ ਤੋਂ ਨਿਰਾਸ਼ ਹੋਏ ਹੋਏ ਲੋਕ ਆਉਂਦੇ ਨੇ ਕਿਉਂਕਿ PGI ਤੋਂ DMC ਤੋਂ ਜਦੋਂ ਪੈਸਿਆਂ ਪੱਖੋਂ ਵੀ ਅਤੇ ਸਿਹਤ ਪੱਖੋਂ ਵੀ ਲੁੱਟੇ ਪੁੱਟੇ ਜਾਂਦੇ ਨੇ ਸਾਡੇ ਕੋਲ ਉਦਾਂ ਦੇ ਲੋਕ ਜ਼ਿਆਦਾਤਰ ਆਉਂਦੇ ਨੇ ਅਤੇ ਅਸੀਂ ਉਹਨਾਂ ਨੂੰ ਫਿਰ ਆਇਆਂ ਨੂੰ ਵਧੀਆ ਤਰੀਕੇ ਨਾਲ ਹੈਂਡਲ ਕਰ ਦਿਆਂਗੇ ਉਹਨਾਂ ਦੀ ਫਾਈਲ ਵਗੈਰਾ ਬਣਾ ਕੇ ਸਾਹਿਬ ਕੋਲ ਭੇਜਦੇ ਹਾਂ ਉੱਥੋਂ ਜ਼ਿਆਦਾ ਮਰੀਜ਼ ਅੱਜ ਕੱਲ੍ਹ ਕਿਹੜੇ ਆ ਰਹੇ ਨੇ ਲੋਕਡਾਊਨ ਤੋਂ ਬਾਅਦ ਲੋਕ ਕਿਉਂਕਿ ਡਿਪਰੈਸ਼ਨ 'ਚ ਬੜੀ ਦੁਨੀਆ ਚਲੀ ਗਈ ਹੈ ਹਾਂਜੀ ਦਿਮਾਗੀ ਪਰੇਸ਼ਾਨੀ ਵਾਲੇ ਬਹੁਤ ਜ਼ਿਆਦਾ ਮਾਤਰਾ 'ਚ ਮਰੀਜ਼ ਪਹੁੰਚ ਰਹੇ ਨੇ ਸਾਡੇ ਕੋਲ ਇਹ ਦਿਮਾਗੀ ਪਰੇਸ਼ਾਨੀ ਦੇ ਨਾਲ ਨਾਲ ਸਰੀਰਕ ਬਿਮਾਰੀਆਂ ਵੀ ਲੱਗ ਰਹੀਆਂ ਨੇ ਹਾਂਜੀ ਮਤਲਬ ਬਗੈਰ ਅਪੁਆਇੰਟਮੈਂਟ ਤੋਂ ਤੁਸੀਂ ਇੱਥੇ ਕਿਸੇ ਦਾ ਕੋਈ ਐਮਰਜੈਂਸੀ ਹੋਵੇ ਅਗਰ ਐਮਰਜੈਂਸੀ ਦੌਰਾਨ ਤੁਹਾਨੂੰ ਮਿਲਣਾ ਹੋਵੇ ਜਾਂ ਕੋਈ ਇੱਦਾਂ ਦੀ ਗੱਲਬਾਤ ਹੋਵੇ ਫਿਰ ਕਿਵੇਂ ਤੁਹਾਡੇ ਕੋਨੈਕਟ ਕਰੇ ਪਹਿਲੀ ਗੱਲ ਅਸੀਂ ਐਮਰਜੈਂਸੀ ਤਾਂ ਅਟੈਂਡ ਕਰਦੇ ਨਹੀਂ ਹੈਗੇ ਕਿਉਂਕਿ ਇੱਥੇ OPD ਟਾਈਪ ਹੀ ਹੈ ਅਤੇ ਐਮਰਜੈਂਸੀ ਤਾਂ ਸਰਜਰੀਅਨ ਵਗੈਰਾ ਹੁੰਦਾ ਹੈਗਾ ਉਹ ਅਸੀਂ ਅਟੈਂਡ ਨਹੀਂ ਕਰਦੇ ਹੈਗੇ ਹਾਂ ਜੇ ਕੋਈ ਦੂਰੋਂ ਆ ਵੀ ਜਾਂਦਾ ਹੈਗਾ ਬਿਨਾਂ ਅਪੁਆਇੰਟਮੈਂਟ 'ਤੇ ਉਹਨੂੰ ਵੀ ਅਟੈਂਡ ਕਰ ਲਈਦਾ ਇੱਦਾਂ ਨਹੀਂ ਹੈ ਵੀ ਉਹਨੂੰ ਮੋੜਦੇ ਨਹੀਂ ਹੈਗੇ ਕਿਸੇ ਕੋਸ਼ਿਸ਼ ਸਾਡੀ ਇਹੀ ਹੋਣੀ ਚਾਹੀਦੀ ਕਿ ਅਸੀਂ ਅਪੁਆਇੰਟਮੈਂਟ ਲੈ ਕੇ ਆਈਏ ਤਾਂ ਕਿ ਇੱਥੇ ਦਾ ਸਿਸਟਮ ਨਾ ਖਰਾਬ ਹਾਂਜੀ ਹਾਂ ਕੋਸ਼ਿਸ਼ ਇਹ ਹੈ ਕਿ ਬੁੱਧਵਾਰ ਅਤੇ ਐਤਵਾਰ ਨੂੰ ਬਿਨਾਂ ਫੋਨ ਕੀਤੇ ਕੋਈ ਨਾ ਆਵੇ ਉਸ ਤੋਂ ਪਹਿਲੇ ਦਿਨਾਂ ਦੇ ਵਿੱਚ ਫੋਨ ਕਰਨਾ ਕਿਉਂਕਿ ਬੁੱਧਵਾਰ ਅਤੇ ਐਤਵਾਰ ਮੈਂ ਇੱਥੇ ਕੰਮ ਵੀ ਕਰਨਾ ਹੁੰਦਾ ਅਤੇ ਫੋਨ ਕਾਲ ਅਟੈਂਡ ਕਰਨੀ ਥੋੜ੍ਹਾ ਮੁਸ਼ਕਿਲ ਪੈਂਦੀ ਹੈਗੀ ਉਸ ਤੋਂ ਪਹਿਲੇ ਦਿਨਾਂ ਦੇ ਵਿੱਚ ਫੋਨ ਕਾਲ ਕੀਤੀ ਜਾ ਸਕਦੀ ਹੈ ਅਤੇ ਇੱਕ ਬੇਨਤੀ ਜ਼ਰੂਰ ਹੈ ਕਿ ਫੋਨ ਕਾਲ ਹੈ ਜਿਹੜੀ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਹੀ ਕੀਤੀ ਜਾਵੇ ਕਿਉਂਕਿ ਕਈ ਸੱਜਣ ਰਾਤ ਨੂੰ 10 ਵਜੇ ਵੀ ਫੋਨ ਕਰ ਲੈਂਦੇ ਨੇ ਉਹ ਥੋੜ੍ਹਾ ਪਰੇਸ਼ਾਨੀ ਦਾ ਸਬੱਬ ਬਣਦਾ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਪ੍ਰੋਫੈਸਰ ਸਾਹਿਬ ਸੋ ਇਹ ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ ਫਨ ਵਿਲਾ ਦੀਆਂ ਮਰੀਜ਼ਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਡਾਕਟਰ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਔਰ ਇੱਥੇ ਅਪੁਆਇੰਟਮੈਂਟ ਦੇਣ ਵਾਲੇ ਪ੍ਰੋਫੈਸਰ ਰਮਤਾ ਹੋਰਾਂ ਦਾ ਜਿਹਨਾਂ ਦਾ ਨੰਬਰ ਤੁਸੀਂ ਅਕਸਰ ਮੇਰੇ ਕੋਲੋਂ ਮੰਗਦੇ ਹੋ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਜੜੀਆਂ ਬੂਟੀਆਂ ਨੇ ਉਹਨਾਂ ਦੇ ਜ਼ਰੀਏ ਜਿਹੜਾ ਇੱਥੇ ਇਲਾਜ ਕੀਤਾ ਜਾਂਦਾ ਹੈ ਜਿਹੜੀ ਭਾਰਤੀ ਚਿਕਿਤਸਾ ਪ੍ਰਣਾਲੀ ਦੇ ਮੁਤਾਬਕ ਇੱਥੇ ਇਲਾਜ ਕੀਤਾ ਜਾਂਦਾ ਭਾਅ ਜੀ ਬੜੇ ਦੁਖੀ ਮਰੀਜ਼ ਤੁਹਾਨੂੰ ਤੁਹਾਡੇ ਕੋਲ ਇੱਥੇ ਆਉਂਦੇ ਨੇ ਅਤੇ ਫਿਰ ਤੁਹਾਨੂੰ ਦਵਾਈ ਸਮਝਾਉਣ ਲੱਗੇ ਤਾਂ ਨਹੀਂ ਕੋਈ ਬਹੁਤਾ ਜ਼ੋਰ ਦੇਣਾ ਪੈਂਦਾ ਦਿਮਾਗ ਜ਼ਿਆਦਾ ਕੋਈ ਦਿੱਕਤ ਨਹੀਂ ਹੁੰਦੀ ਜੀ ਕਈ ਵਾਰ ਥੋੜ੍ਹਾ ਜਿਹਾ ਸਮਝਾਉਣਾ ਪੈਂਦਾ ਕਾੜਾ ਬਣਾਉਣ ਦੀ ਵਿਧੀ ਦਾ ਢੰਗ ਹੈ ਕਾੜਾ ਬਾਰੇ ਸਾਨੂੰ ਲੋਕ ਬਹੁਤ ਪੁੱਛਦੇ ਨੇ ਉਹ ਕਾੜੇ ਦੇ ਵਿੱਚ ਕੀ ਪੈਂਦਾ ਅਤੇ ਕਿਵੇਂ ਬਣਦਾ ਸਾਨੂੰ ਇਸ ਅੱਜ ਤੁਸੀਂ ਦੱਸੋ ਉਹਦੇ 'ਚ ਸਰ ਗੋਖਰੂ ਪੁਨਰਨੇਵਾ ਮੇਨ ਚੀਜ਼ਾਂ ਤੁਹਾਨੂੰ ਦੱਸਦਾ ਮੈਂ ਅਤੇ ਆਪਣਾ ਬੋਇਲ ਹੁੰਦਾ ਜੀ ਇੱਕ ਅਤੇ ਬਾਕੀ ਅਰਜੁਨੀਆਂ ਨਹੀਂ ਕਾਫੀ ਕੁਛ ਇਹਦੀ ਮਿਕਸਅਪ ਹੁੰਦਾ ਜੀ ਜੇ ਕਾੜਾ ਤੁਹਾਡੇ ਕੋਲੋਂ ਲੈਣਾ ਹੋਵੇ ਅਸੀਂ ਦਿੰਦੇ ਸਰ ਉਹਨੂੰ ਮੌਕੇ 'ਤੇ ਤਿਆਰ ਕਰਕੇ ਉਹਨੂੰ ਮਤਲਬ ਜਿੰਨੀ ਸਰ ਡਾਕਟਰ ਸਾਹਿਬ ਮਾਤਰਾ ਬੋਲਦੇ ਨੇ ਉਨੀ ਪਾਉਣੀ ਪੈਂਦੀ ਕਿਸੇ ਨੂੰ ਘੱਟ ਕਿਸੇ ਨੂੰ ਵੱਧ ਜੀ ਇੱਕੋ ਜਿਹਾ ਨਹੀਂ ਸਭ ਨੂੰ ਦੇ ਇੱਕੋ ਜਿਹਾ ਕਾੜਾ ਨਹੀਂ ਦਿੰਦੇ ਹਰੇਕ ਦੀ ਜਿਹੜੀ ਸਰੀਰਕ ਸਮਰੱਥਾ ਅੱਡ ਅੱਡ ਉਸ ਮੁਤਾਬਕ ਤੁਸੀਂ ਕਾੜਾ ਤਿਆਰ ਕਰਕੇ ਦਿੰਦੇ ਹੋ ਹਾਂਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਸੋ ਇਹ ਤਸਵੀਰਾਂ ਅਸੀਂ ਇਸ ਵੇਲੇ ਤੁਹਾਨੂੰ ਫਨ ਵਿਲਾ ਤੋਂ ਦਿਖਾ ਰਹੇ ਹਾਂ ਪਟਿਆਲਾ ਤੋਂ ਜਿੱਥੇ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਨਾਲ ਮਰੀਜ਼ਾਂ ਨੂੰ ਅਪੁਆਇੰਟਮੈਂਟ ਮਿਲਦੀ ਹੈ ਕਿਸ ਤਰੀਕੇ ਨਾਲ ਮਰੀਜ਼ਾਂ ਨੂੰ ਜਿਹੜੀ ਚੈੱਕ ਕੀਤਾ ਜਾਂਦਾ ਇੱਥੇ ਔਰ ਜਿਹੜੇ ਜਿਹੜੇ ਮਰੀਜ਼ਾਂ ਨੂੰ ਜਿੱਥੇ ਜਿੱਥੇ ਜਿਵੇਂ ਜਿਵੇਂ ਫਰਕ ਪਿਆ ਸੀ ਅੱਜ ਤੁਹਾਨੂੰ ਉਹਦੇ ਨਾਲ ਵੀ ਗੱਲਬਾਤ ਕਰਾਈ ਹੈ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਡਾਕਟਰ ਜੋਗਿੰਦਰ ਟਾਈਗਰ ਹੋਰਾਂ ਦੇ ਡਕਾਲਾ ਰੋਡ ਦੇ ਉੱਤੇ ਜਿਹੜਾ ਇਹ ਪੈਂਦਾ ਹੈ ਫਨ ਵਿਲਾ ਪੈਂਦਾ ਉੱਥੇ ਪਹੁੰਚੋਗੇ ਅਤੇ ਆਪੋ ਆਪਣੇ ਜਿਹੜੀਆਂ ਉਹ ਬਿਮਾਰੀਆਂ
ਪਤਾ ਕਰਵਾ ਸਕਦੇ ਹੋ। ਜਿਨ੍ਹਾਂ ਨੂੰ ਜ਼ਿਆਦਾਤਰ ਹਸਪਤਾਲਾਂ ਵੱਲੋਂ, ਜ਼ਿਆਦਾਤਰ ਵੱਡੇ ਵੱਡੇ ਮੈਡੀਕਲ ਅਦਾਰਿਆਂ ਵੱਲੋਂ ਜਵਾਬ ਦੇ ਦਿੱਤਾ ਜਾਂਦਾ। ਯਾਦਵਿੰਦਰ ਦੀ ਉਦਾਹਰਣ ਉਹਨਾਂ ਦੇ ਵਿੱਚੋਂ ਇੱਕ ਹੈ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਬਾਬਤ ਵੀ ਤੁਸੀਂ ਆਪਣੀ ਰਾਏ ਦਿਓ। ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ, ਕੋਈ ਮਸਲਾ, ਕੋਈ ਸ਼ੰਕਾ ਤੁਹਾਡੇ ਮਨ ਦੇ ਵਿੱਚ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਛੱਡ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਉਸ ਨੰਬਰ ਜ਼ਰੀਏ ਗੱਲਬਾਤ ਤੁਹਾਡੇ ਨਾਲ ਕਰਕੇ, ਡਾਕਟਰ ਸਾਹਿਬ ਨਾਲ ਰਾਬਤਾ ਕਰਕੇ ਤੁਹਾਡੀ ਅਪੁਆਇੰਟਮੈਂਟ ਆ ਜਿਹੜੀ ਉਹ ਫਿਕਸ ਕਰਾ ਸਕੀਏ। ਧੰਨਵਾਦ।